तो अज मैं थोड़े नाल विचार सांझे करने ने जिहड़ा कल सुखबीर सिंह बादल भुलथ विखे उन्होंने एक रैली जी करते फिरदे ने सारे पंजाब च जवाब मंगदा है पंजाब। पहला तो इन्हां नूं जवाब देना चाहिए जिहड़ा इन्होंने 10 साल पहला लगातार लुट खसुट की और उस तो पहला जिहड़े 5 साल इहदे पिता ने रज के पंजाब नूं दोनों हत्थां नाल लुटिया ने बलात्कार किया वो मैं थोड़े नाल चर्चा बाद करदा। पर जिहड़ा इसने मेरे मुतलक अपशब्द बोले अपमानजनक शब्दावली जिहड़ी बोली आ उहदे बारे तुहाडे नाल विचार सांझे करना चाहुंदा। मैनूं इत्थे स्टेज तो पब्लिक की हाजरी जे कह के क्या कि एक चोर फिरदा खेरा। दोस्तों मैं पहली गल तो यह सुखबीर नूं कहना चाहुंदा वा कि जदों बंदा आप चोर हुंदा ना झूठा बेईमान उदों बाकी सारी दुनिया भी चोर नज़र आउंदी आ। जे मैं पहला सुखबीर नूं पुछां कि तुसीं किसे ते उंगल चक्कण तों पहलां कि तुसीं दस सकदे हो कि तुसीं पिछले कई दहाकियां तो आ जिहड़े तुसीं 7 सितारे होटल बनाए ने वड्डे वड्डे सैकड़े करोड़ां रुपए दे आ जिहड़ियां बसां दीआं वड्डियां वड्डियां सैकड़े बसां दी कंपनियां बनाईआं ने तुहाडे सारे सूबिआं विच फार्म हाउस ने किते हरियाणे च राजस्थान ते पंजाब च तुहाडी देशां विदेशां विच प्रॉपर्टी आ। तुहाडा जिहड़ा 9 सैक्टर चंडीगढ़ है उत्थे फार्म हाउस आ नॉर्मल लोकां दी कोठियां हुंदीआं ने तुहाडा 1.5 किले दा फार्म हाउस आ। सारी दुनिया तुहाडे करप्ट मैथडोलॉजी नूं जाणदी आ। इत्थे बस नहीं करप्शन करना एक अलग गल है पर जो तुसीं अपने धर्म दे नाल तुसीं बेईमानी कीती आ अखौती अकाली दल का प्रधान बन के जो तुसीं खिलवाड़ किया ना अकाल तख्त साहब दे नाल SGPC दे नाल वो तुहानूं सारी जिंदगी कदी उस वाहिगुरू तो माफ़ी नहीं मिलनी। तुहाडे राज विच गुरु ग्रंथ साहब दीआं बेअदबियां होईआं तुहानूं सब पता सीगा कि बेअदबियां करन वाले कौन ने किहड़े डेरे वालिआं ने प्लैन किया किस तरह उन्होंने उसनूं अंजाम दित्ता तुहानूं सब पता सीगा पर तुसीं जाण बुझ के वोटां दी खातर अखां मीट के रखीआं। इत्थे बस नहीं तुहाडे जिहड़ा पुलिस दा DGP जिहड़ा तुसीं लाया सी एनकाउंटर स्पैशलिस्ट सुमेध सिंह सैणी उहदा कहिंदे असीं पंथक सरकार है जिस बंदे ने सिखां नूं झूठे पुलिस मुकाबलिआं विच मारिया सीगा तुहानूं शर्म नहीं आई तुसीं उसनूं DGP लाया पंजाब दा सुमेध सैणी नूं अज उहदे ते कतल दा मुकदमा चल रिहा वा और उस आदमी दे जरिए तुसीं बैबल कलां दे विच 2 बेकसूर सिख नौजवानों नूं उत्थे उन्हां नूं गोली मार के उन्हां दी हत्या करवाई आ। तुसीं हत्यारे हो एक आदमी ते इल्जाम लाउणा कि चोर कहना उह गल अलग आ एक हैगा कि तुहाडे अपने हत्थ सारे खून नाल रंगे होए ने मेरे वीरो इन्हां दे आ सुखबीर बादल वगैरह दे। और जिहड़ा मैं कहना चाहुंदा कि डेरा सच्चा सौदा दे मुखी नूं तुसीं अकाल तख्त साहब वर्गी एक महान संस्था का दुरउपयोग करके उन्हूं माफ़ीनामा दवाया फिर कायरां दी तरह डर के वह माफ़ीनामा वापस लिया। सारा पंजाब सारी दुनिया च बैठे सिख तुहाडे किरदार नूं बहुत अच्छी तरह जाणदे ने इसलिए किसी होर ते इदां दे शब्द वरतण तों पहले एक वारी झात मार लिया करो कि तुसीं कर की रहे हो। और फिर ये कहिंदा कि खैरा क्योंकि बोलता बहुत सीगा इसलिए इहदे ते ED ने रेड किया ये ड्रग्स दे नाल कनैक्टड आ। जदों ED इहदे साले नूं फड़े बिक्रमजीत नूं उहदे तहकीकात करे उदों ED बहुत माड़ी आ क्योंकि ED दे उस ही जगदीश भोले दे केस विच अज भी वह एफिडेविट का रिकॉर्ड है कि बिक्रम मजीठिए नूं जिहड़े इंटरनेशनल ड्रग कार्टल सीगे उन्होंने ये ड्रॉइंग रूम में बैठ के चंदी अमृतसर की कोठी 35 लाख रुपए इलेक्शन फंड दे दिते। इसनों कहिंदे ने ड्रग मनी और इसनों कहिंदे ने मनी लॉन्डरिंग और जो तुसीं बाकी कीता सारा वो तुहाडे सारे लोगों की कचहरी के हाजिर। मैं सारी दुनिया चंगी तरह जानती कि मैं एक विसल ब्लोअर हाँ मैं कभी कोई सत्ता तुहाडे वांगू माण के उहदा दुरउपयोग नहीं किया। मैं एक बेइंसाफी के खिलाफ करप्शन के खिलाफ ड्रग्स के खिलाफ हर किस्म के माफिया के खिलाफ एक क्रूसेडर हाँ। सब नूं पता कि BJP ने मैनूं मिथ के टारगेट किया वा तुहानूं नहीं टारगेट किया तुहानूं किसी ED ने नहीं फड़िया तुसीं अरबा खरबा पति हो इस वेले और इल गॉटन वेल्थ है तुहाडे कोल तुहानूं किसी ED ने टारगेट नहीं किया लेकिन सारे पंजाब चों सुखपाल सिंह खैरा नूं इसलिए किया क्योंकि मैं किसान अंदोलन में डट के उन्होंने हमायत की तो BJP का डट के विरोध किया। नवरीत सिंह डिबडिबा याद है ना सुखबीर सिंह बादल तैनूं मुंडा मारिया गया सी UP का रुद्रपुर का तुसीं एक शब्द कढ़िया अपने मूँह दे विच्चों मैं उसकी लड़ाई लड़ी। उस तो पहला मैं युआपा वर्गे काले कानून जिहड़े BJP ने बनाए जिहड़े किसी वेले टाडा ते पोटा दी एक एक सिमिलर एक्ट है ड्रैकोनियन मैं उसका सारे पंजाब दे विच दिल्ली तक युआपा का विरोध किया जिहदे करके मैं BJP दे टारगेट ते हाँ। वो मैनूं कोई फर्क नहीं पैंदा अगर कोई ED मेरे ते हमला कर रही है केस बनाउंदी है इदां दे कई केस पहला तुसीं भी बनाए ने 6 मुकदमे बादल दी सरकार तुसीं मेरे खिलाफ जिहड़ा फाजिलका दा तुसीं कहिंदे ना कि ड्रग्स नाल मैनूं कनैक्ट किया इह तुहाडी मेहरबानी होई सी उदों तुसीं मैनूं उस फर्जी मुकदमे में जोड़िया जिहदे
ਮੈਨੂੰ ਸੁਪਰੀਮ ਕੋਰਟ ਆਫ ਇੰਡੀਆ ਨੇ ਉਹ ਸਾਰੀਆਂ ਪ੍ਰੋਸੀਡਿੰਗ ਸਟੇ ਕੀਤੀਆਂ ਹੋਈਆਂ ਨੇ ਔਰ ਈਡੀ ਨੂੰ ਵੀ ਪਤਾ ਵਾ ਕਿ ਜਿਹੜਾ ਕੇਸ ਉਹਨਾਂ ਨੇ ਚੱਕਿਆ ਵਾ ਫਾਜ਼ਿਲਕਾ ਦੇ ਐਨਡੀਪੀਐਸ ਦਾ ਉਹ ਸੁਪਰੀਮ ਕੋਰਟ ਆਫ ਇੰਡੀਆ ਵੱਲੋਂ ਸਟੇਡ ਆ ਇਸ ਕਰਕੇ ਮੈਂ ਤਾਂ ਜੋ ਕਰ ਰਿਹਾ ਵਾਂ ਇੱਕ ਮਨੁੱਖਤਾ ਦੀ ਇੱਕ ਆਪਣੇ ਸੂਬੇ ਦੇ ਆਪਣੇ ਲੋਕਾਂ ਦੀ ਲੜਾਈ ਲੜ ਰਿਹਾ ਵਾਂ ਪਰ ਤੁਸੀਂ ਕੀ ਕਰ ਰਹੇ ਹੋ ਔਰ ਕਿਹਦੇ ਨਾਲ ਸਟੇਜ ਸਾਂਝੀ ਕੀਤੀ ਸੀ ਬੀਬੀ ਜਗੀਰ ਕੌਰ ਇੱਕ ਸਜ਼ਾ ਯਾਫਤਾ ਔਰਤ ਤੁਹਾਨੂੰ ਸਾਰੇ ਇੱਕ ਪੌਣੇ 200 ਐਸਜੀਪੀਸੀ ਮੈਂਬਰਸ 'ਚੋਂ ਕੋਈ ਬੰਦਾ ਨਹੀਂ ਲੱਭਿਆ ਤੁਹਾਨੂੰ ਇਸ ਕਰਕੇ ਤੁਸੀਂ ਹੱਥ ਟੋਕਿਆਂ ਨੂੰ ਬਣਾਉਂਦੇ ਹੋ ਤੁਸੀਂ ਉਹਨਾਂ ਨੂੰ ਐਸਜੀਪੀਸੀ ਦਾ ਅਕਾਲ ਤਖਤ ਸਾਹਿਬ ਦਾ ਚਾਰਜ ਦਿੰਦੇ ਹੋ ਜਿਹੜੇ ਤੁਹਾਡੇ ਕਠਪੁਤਲੀਆਂ ਹੋਣ ਜਿਹੜੇ ਤੁਹਾਡੇ ਦੇ ਇਸ਼ਾਰਿਆਂ ਤਰਨ ਇੱਕ ਗੱਲ ਯਾਦ ਰੱਖਿਓ ਦੇਰ ਹੈ ਅੰਧੇਰ ਨਹੀਂ ਉਹਦੀ ਅਦਾਲਤ ਵਿੱਚ ਤੁਸੀਂ ਲੋਕਾਂ ਦੀ ਅਦਾਲਤ ਵਿੱਚ ਤਾਂ ਪੈਸੇ ਖਰਚ ਕੇ ਸ਼ਰਾਬਾਂ ਪਿਲਾ ਕੇ ਜਿੱਤ ਕੇ ਐਮਪੀ ਬਣ ਸਕਦੇ ਹੋ ਐਮਐਲਏ ਵੀ ਬਣ ਸਕਦੇ ਹੋ ਪਰ ਉਹਦੀ ਅਦਾਲਤ ਵਿੱਚ ਤੁਹਾਨੂੰ ਇੱਕ ਦਿਨ ਹਿਸਾਬ ਦੇਣਾ ਪਵੇਗਾ ਇਸ ਲਈ ਮੈਨੂੰ ਚੋਰ ਕਹਿਣ ਤੋਂ ਪਹਿਲਾਂ ਇੱਕ ਵਾਰ ਆਪਣੇ ਗਿਰੇਬਾਨ ਦੇ ਵਿੱਚ ਅੰਦਰ ਝਾਤ ਮਾਰ ਕੇ ਚੰਗੀ ਤਰ੍ਹਾਂ ਨਾਲ ਜਦੋਂ ਇਕੱਲਾ ਬੈਠਾ ਹੋਵੇਗਾ ਨਾ ਸੁਖਬੀਰ ਸਿੰਘ ਬਾਦਲ ਇੱਕ ਵਾਰ ਝਾਤ ਮਾਰ ਕੇ ਦੇਖੀ ਕਿ ਮੈਂ ਕੀ ਕੁਛ ਕੀਤਾ ਮੇਰੇ ਹੱਥ ਕਿੰਨੇ ਖੂਨ ਵਿੱਚ ਰੰਗੇ ਹੋਏ ਨੇ ਪੰਜਾਬ ਦੇ ਲੋਕਾਂ ਦੇ ਕਿੰਨੇ ਪਰਚੇ ਦਰਜ ਕਰਾਏ ਕਿੰਨੇ ਮਾਫੀਆ ਪੰਜਾਬ ਦੇ ਵਿੱਚ ਪੈਦਾ ਕੀਤੇ ਕਿੰਨੇ ਡਰੱਗਸ ਦਾ ਵਪਾਰ ਪੰਜਾਬ ਦੇ ਵਿੱਚ ਤੁਸੀਂ ਜਾਣ ਬੁੱਝ ਕੇ ਉਸ ਨੂੰ ਪੰਜਾਬ ਦੇ ਵਿੱਚ ਆਪਣੇ ਹੋਮੇ ਨੂੰ ਪੱਠੇ ਪਾਉਣ ਵਾਸਤੇ ਤੁਸੀਂ ਜੋ ਪੰਜਾਬ ਦੇ ਨਾਲ ਖਿਲਵਾੜ ਕੀਤਾ ਉਹ ਤੁਹਾਨੂੰ ਲੋਕ ਕਦੀ ਮਾਫ਼ ਨਹੀਂ ਕਰਨਗੇ ਠੀਕ ਹੈ ਰੈਲੀਆਂ ਕਰੀ ਜਾਓ ਜਿੰਨੀਆਂ ਕਰ ਸਕਦੇ ਹੋ ਮੰਗਦਾ ਪੰਜਾਬ ਜਵਾਬ ਜੀ ਤੁਸੀਂ ਮੰਗਣ ਵਾਲੇ ਕੌਣ ਹੋ ਮੈਂ ਕਿਸੇ ਦੀ ਹਿਫਾਜ਼ਤ ਨਹੀਂ ਕਰਦਾ ਪਹਿਲਾਂ ਤੁਸੀਂ ਦੱਸੋ ਕਿ ਜਿਹੜਾ 10 ਸਾਲ ਤੁਸੀਂ ਲੁੱਟ ਕਸੁੱਟ ਕੀਤੀ ਔਰ ਲੋਕਾਂ ਦੇ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਉਹਨਾਂ 'ਤੇ ਝੂਠੇ ਮੁਕੱਦਮੇ ਹਜ਼ਾਰਾਂ ਦੀ ਤਾਦਾਦ ਵਿੱਚ ਜਸਟਿਸ ਮਹਿਤਾਬ ਸਿੰਘ ਗਿੱਲ ਕਮਿਸ਼ਨ ਬੈਠਾ 6 ਤਾਂ ਮੇਰੇ 'ਤੇ ਹੋਏ ਸੀਗੇ ਤੁਸੀਂ ਝੂਠੇ ਪਰਚੇ ਦਰਜ ਕਰਾਏ ਤੁਸੀਂ ਡਰੱਗ ਮਾਫੀਆ ਦੀ ਸਪੋਰਟ ਕੀਤੀ ਤੁਸੀਂ ਬੇਗੁਨਾਹ ਬੰਦਿਆਂ 'ਤੇ ਮੈਨੂੰ ਕੁਦਰਤੀ ਯਾਦ ਆ ਗਿਆ ਯੁਆਪਾ ਸੁਖਬੀਰ ਸਿੰਘ ਬਾਦਲ ਇਹਦਾ ਜਵਾਬ ਦੇਈਂ ਜ਼ਰਾ ਚੰਗੀ ਤਰ੍ਹਾਂ ਸੋਚ ਕੇ ਯੁਆਪਾ ਕਾਨੂੰਨ 2011 ਦੇ ਵਿੱਚ ਨਵਾਂਸ਼ਹਿਰ ਦੀ ਅਦਾਲਤ ਵਿੱਚ 3 ਨੌਜਵਾਨ ਅਰਵਿੰਦਰ ਸਿੰਘ ਅਤੇ ਉਹਦੇ 2 ਸਾਥੀ ਸਿਰਫ ਲਿਟਰੇਚਰ ਦੇ ਆਧਾਰ ਦੇ ਉੱਤੇ ਤੁਹਾਡੀ ਪੁਲਿਸ ਨੇ ਸੁਖਬੀਰ ਸਿੰਘ ਬਾਦਲ ਉਹਨਾਂ 'ਤੇ ਪਰਚਾ ਦਰਜ ਕਰਕੇ ਉਹਨਾਂ ਬੇਗੁਨਾਹ ਬੱਚਿਆਂ ਨੂੰ ਫੜ ਕੇ ਅੰਦਰ ਦਿੱਤਾ ਉਹਨਾਂ ਨੂੰ ਉਮਰ ਕੈਦ ਸਜ਼ਾ ਸੁਣਾਈ ਆ ਸੈਸ਼ਨ ਜੱਜ ਨਵਾਂਸ਼ਹਿਰ ਨੇ ਉਹਨਾਂ ਦੀ ਅਪੀਲ ਹਾਈਕੋਰਟ ਵਿੱਚ ਪੈਂਡਿੰਗ ਆ ਕਿਸੇ ਬੇਗੁਨਾਹ ਨੂੰ ਸਿਰਫ ਲਿਟਰੇਚਰ ਕਿਤਾਬਾਂ ਔਰ ਕਿਤਾਬਾਂ ਵੀ ਕਹਿੰਦੀਆਂ ਸੀ ਭਾਈ ਰਣਧੀਰ ਸਿੰਘ ਜਿਹੜੇ ਫਰੀਡਮ ਫਾਈਟਰ ਸੀਗੇ ਜਿਹੜੀਆਂ ਉਹਨਾਂ ਨੇ ਉਸ ਵੇਲੇ ਜੇਲ੍ਹ 'ਚੋਂ ਚਿੱਠੀਆਂ ਲਿਖੀਆਂ ਉਹ ਤੁਹਾਡੀ ਕਮਲੀ ਪੁਲਿਸ ਨੇ ਉਹਨਾਂ ਨੂੰ ਆਧਾਰ ਬਣਾ ਕੇ ਉਹਨਾਂ 'ਤੇ UAPA ਦਾ ਐਕਟ ਲਾ ਕੇ ਉਹਨਾਂ ਨੂੰ ਬੇਗੁਨਾਹ ਬੱਚਿਆਂ ਨੂੰ ਅੰਦਰ ਧੱਕ ਦਿੱਤਾ ਅੱਜ ਉਹ ਉਮਰ ਕੈਦ ਕੱਟ ਰਹੇ ਨੇ ਸੁਖਬੀਰ ਬਾਦਲ ਤੇਰੀ ਬਦੌਲਤ ਔਰ ਯਾਦ ਰੱਖਣਾ ਜਦੋਂ ਇੱਕ ਵੀ ਬੇਗੁਨਾਹ ਬੰਦਾ ਇੱਕ ਵੀ ਉਹਨੂੰ ਉਹਦੇ 'ਤੇ ਇਸ ਤਰ੍ਹਾਂ ਦਾ ਤੁਸੀਂ ਅੱਤਿਆਚਾਰ ਕਰਦੇ ਹੋ ਉਹਦੇ 'ਤੇ ਝੂਠੇ ਪਰਚੇ ਦਰਜ ਕਰਾ ਕੇ ਉਹਨਾਂ ਦੀ ਜ਼ਿੰਦਗੀ ਤਬਾਹ ਕਰਦੇ ਉਹਨਾਂ ਦੀ ਹਾਂ ਜਿਹੜੀ ਆ ਨਾ ਉਹ ਤੈਨੂੰ ਲੱਗਣੀ ਲੱਗਣੀ ਆ ਇਸੇ ਕਰਕੇ ਸਾਰਾ ਪੰਜਾਬ ਤੁਹਾਡੇ 'ਤੇ ਥੁੱਕਦਾ ਵਾ ਤੁਹਾਨੂੰ ਥੂ ਥੂ ਕਰਦਾ ਵਾ ਔਰ ਯਾਦ ਰੱਖਣਾ ਕਿ 2022 'ਚ ਰੈਲੀਆਂ ਜਿੰਨੀਆਂ ਮਰਜ਼ੀ ਕਰ ਲਓ ਫਰਜ਼ੀ ਤੁਸੀਂ ਬੰਦੇ ਬੱਸਾਂ 'ਚ ਢੋ ਸਕਦੇ ਹੋ ਕੱਲ੍ਹ ਭੁਲੱਥ ਵਿੱਚ ਸਾਰਾ ਅੱਧਾ ਕੱਠ SGPC ਦੇ ਮੁਲਾਜ਼ਮਾਂ ਦਾ ਸੀ ਮੈਂ ਘੱਟੋ ਘੱਟ ਨੇ ਤਾਂ 20 ਬੱਸਾਂ SGPC ਦੀਆਂ ਸਪੋਂਸਰਡ ਇਸ ਕੱਠ ਵਿੱਚ ਆਉਂਦੇ ਦੇਖੀਆਂ ਇਹ ਸਾਰੇ ਫਰਜ਼ੀ ਕੱਠ ਨੇ ਤੁਹਾਡੇ ਲੀਡਰ ਤੈਨੂੰ ਵੀ ਚਕਮਾ ਦੇ ਰਹੇ ਨੇ ਤੈਨੂੰ ਮੂਰਖ ਬਣਾ ਰਹੇ ਨੇ ਤੁਹਾਨੂੰ ਪਤਾ ਲੱਗ ਜਾਏਗਾ ਕਿ 2022 ਦੇ ਵਿੱਚ ਲੋਕਾਂ ਦਾ ਫਤਵਾ ਕਿੱਧਰ ਜਾਂਦਾ ਹੋਰ ਮੈਨੂੰ ਪਤਾ ਨਹੀਂ ਗਾ ਲੇਕਿਨ ਤੁਹਾਨੂੰ ਲੋਕਾਂ ਨੇ ਕਦੀ ਜ਼ਿੰਦਗੀ ਵਿੱਚ ਮਾਫ਼ ਨਹੀਂ ਕਰਨਾ ਇਸ ਲਈ ਖਬਰਦਾਰ ਜੇ ਅਗਲੀ ਵਾਰ ਤੁਸੀਂ ਇਸ ਤਰ੍ਹਾਂ ਦੀ ਕੋਈ ਭੈੜੀ ਸ਼ਬਦਾਵਲੀ ਮੇਰੇ ਲਈ ਵਰਤੀ ਮੈਂ ਇੱਕ ਵਾਰ ਨਹੀਂ ਤੁਹਾਡਾ 10 ਵਾਰ ਠੋਕਵਾਂ ਜਵਾਬ ਔਰ ਤੱਥਾਂ ਦੇ ਆਧਾਰ 'ਤੇ ਠੋਕਵਾਂ ਜਵਾਬ ਦੇ ਸਕਦਾ ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਜਿਹੜੇ ਇਹ ਫਰਜ਼ੀ ਬਾਦਲ ਜਿਹੜੇ ਅਖੌਤੀ ਪੰਥਕ ਨੇ ਪੰਥਕ ਨਹੀਂ ਗੇ ਇਹ ਸਾਡੇ ਕੌਮ ਦੇ ਦੋਸ਼ੀ ਨੇ ਇਹ ਐਂਟੀ ਪੰਜਾਬ ਨੇ ਇਹ ਐਂਟੀ ਫਾਰਮਰ ਨੇ ਕੱਲ੍ਹ ਤੱਕ ਮੋਦੀ ਸਰਕਾਰ ਦੇ ਤਲਵੇ ਚੱਟਦੇ ਸੀਗੇ ਅੱਜ ਵੀ ਇਹਨਾਂ ਨੂੰ ਮੋਦੀ ਕੁਛ ਨਹੀਂ ਕਹਿੰਦਾ ਔਰ ਮੇਰੀ ਗੱਲ ਯਾਦ ਰੱਖਣਾ ਕਿ ਸ਼ਾਇਦ 2022 ਵਿੱਚ ਇਹ ਅਕਾਲੀ ਦਲ ਅਤੇ ਜਿਹੜਾ ਅਖੌਤੀ ਬਾਦਲ ਅਕਾਲੀ ਦਲ ਆ ਅਤੇ ਇਹ BJP ਇਕੱਠੇ ਇਲੈਕਸ਼ਨ ਲੜਨਗੇ ਚਾਹੇ ਇਹ ਸਿੱਧੀ ਲੜ ਲੈਣ ਅਤੇ ਚਾਹੇ ਇਹ ਅਸਿੱਧੇ ਤੌਰ 'ਤੇ ਇਲੈਕਸ਼ਨ ਇਕੱਠੇ ਹੋ ਕੇ ਲੜਨਗੇ ਤਾਂ ਹੀ ਉਹ ਇੱਕ ਦੂਜੇ ਦੇ ਖਿਲਾਫ ਨਰਮ ਨਰਮ ਭਾਸ਼ਾ ਦੇ ਵਿੱਚ ਬੋਲਦੇ ਜੇ ਇਹ ਵਾਕਈ ਦੁਸ਼ਮਣ ਸੀ ਮੋਦੀ ਦਾ ਤਾਂ ਫਿਰ ED ਦਾ ਕੇਸ ਖਹਿਰੇ 'ਤੇ ਨਹੀਂ ਬਣਨਾ ਚਾਹੀਦਾ ਸੀਗਾ ਇਸ ਸੁਖਬੀਰ ਬਾਦਲ ਜਿਹੜਾ ਜਿਹਨੂੰ ਲੋਕ ਗੱਪੀ ਵੀ ਕਹਿੰਦੇ ਨੇ ਜਿਹਨੂੰ ਝੂਠਾ ਵੀ ਕਹਿੰਦੇ ਨੇ ਜਿਹਨੂੰ ਬੇਈਮਾਨ ਵੀ ਕਹਿੰਦੇ ਨੇ ਇਹਦੇ 'ਤੇ ਬਣਨਾ ਚਾਹੀਦਾ ਸੀ ਉਮੀਦ ਹੈ ਕਿ ਤੁਹਾਨੂੰ ਮੇਰੇ ਜਿਹੜੇ ਵਿਚਾਰ ਨੇ ਕਿਉਂਕਿ ਮੇਰੇ ਥੋੜ੍ਹੇ ਜਜ਼ਬਾਤਾਂ ਨੂੰ ਠੇਸ ਪਹੁੰਚੀ ਇੱਦਾਂ ਤੁਸੀਂ ਉੱਠ ਕੇ ਕਿਸੇ ਨੂੰ ਚੋਰ ਕਹਿ ਦਿਓ ਬਦਮਾਸ਼ ਕਹਿ ਦਿਓ ਮੈਂ ਇਲੈਕਟਿਡ ਰਿਪ੍ਰੈਜੈਂਟੇਟਿਵ ਹਾਂ ਮੈਨੂੰ ਪੰਜਾਬ ਮੈਨੂੰ ਭੁਲੱਥ ਦੇ ਲੋਕਾਂ ਨੇ 1.5 ਲੱਖ ਵੋਟਰ ਨੇ ਚੁਣ ਕੇ ਅਸੈਂਬਲੀ 'ਚ ਉਸੇ ਅਸੈਂਬਲੀ 'ਚ ਭੇਜਿਆ ਜਿੱਥੇ 13 ਸਾਲਾ ਮੈਂਬਰ ਆ ਜਾਂ ਜਿੱਥੇ ਪਹਿਲਾਂ ਤੂੰ ਆਪ ਸੀਗਾ ਔਰ ਮੈਂ ਲੀਡਰ ਆਫ ਓਪੋਜੀਸ਼ਨ ਰਿਹਾ ਹਾਂ ਮੈਂ ਬਤੌਰ ਲੀਡਰ ਆਫ ਓਪੋਜੀਸ਼ਨ ਤੇਰੇ ਵਰਗੇ ਸਾਰੇ ਚੋਰਾਂ ਅਤੇ ਗੁਨਾਹਗਾਰਾਂ ਦੇ ਖਿਲਾਫ ਵੱਡਾ ਕੈਂਪੇਨ ਚਲਾਇਆ ਸੀਗਾ ਜਿਹਦੇ ਕਰਕੇ ਤੈਨੂੰ ਦੁੱਖ ਹੁੰਦਾ ਵਾ ਇਸ ਲਈ ਮੇਰੇ ਅੱਜ ਵਿਚਾਰ ਇਹ ਹਨ ਅਗਲੀ ਵਾਰ ਬੋਲੇਗਾ ਸੋਚ ਸਮਝ ਕੇ ਬੋਲਣਾ ਜੇ ਬੋਲੇਗਾ ਤਾਂ ਉਹਦਾ ਜਵਾਬ ਤੈਨੂੰ ਇਹਦੇ ਨਾਲ ਵੀ ਕੱਢਾ ਮੈਂ ਅਵਸ਼ ਦਊਂਗਾ।